ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਵੋਇਸ ਆਫ ਪੰਜਾਬ। ਮੈਂ ਜਿੰਨੀ ਮਰਜਣੀ ਤੇ ਅੱਜ ਵੋਇਸ ਆਫ ਪੰਜਾਬ ਦੀ ਟੀਮ ਪਹੁੰਚੀ ਆ ਨਾਭੇ ਸ਼ਹਿਰ ਦੇ ਵਿੱਚ। ਤੇ ਨਾਭੇ ਸ਼ਹਿਰ ਦੀਆਂ ਜਿਹੜੀਆਂ ਖੂਬਸੂਰਤ ਪੁਰਾਣੀਆਂ ਚੀਜ਼ਾਂ ਆ ਉਹ ਤੁਹਾਡੇ ਨਾਲ ਅਸੀਂ ਕਰਦੇ ਆ ਰੂਬਰੂ। ਇਸ ਟਾਈਮ ਅਸੀਂ ਖੜ੍ਹੇ ਹੋਏ ਹਾਂ ਕਿਲ੍ਹੇ ਦੇ ਵਿੱਚ। ਇਹ ਕਿਲ੍ਹਾ ਜਿਹੜਾ ਹੈਗਾ ਆ ਰਾਜਾ ਹੀਰਾ ਸਿੰਘ ਦਾ ਹੈਗਾ ਆ। ਅਤੇ ਦੋਸਤੋ, ਇਸ ਟਾਈਮ ਇਹ ਖੰਡਰ ਬਣੇ ਹੋਏ ਆ, ਇਹਦੇ ਵਿੱਚ ਫੈਮਿਲੀਸ ਜਿਹੜੀਆਂ ਹੈਗੀਆਂ ਉਹ ਰਹਿ ਰਹੀਆਂ ਆ, ਇਹਦੀ ਥੋੜ੍ਹੀ ਬਹੁਤੀ ਦੇਖਭਾਲ ਕਰਨ ਦੀ ਕੋਸ਼ਿਸ਼ ਕਰ ਰਹੀਆਂ ਆ। ਅਤੇ ਜਿੱਦਾਂ ਮੈਂ ਅੱਗੇ ਵੀ ਤੁਹਾਡੇ ਨਾਲ ਕਈ ਚੀਜ਼ਾਂ ਸਾਂਝੀਆਂ ਕੀਤੀਆਂ ਪੁਰਾਤਨ ਸਮੇਂ ਦੀਆਂ ਜਿਹੜੀਆਂ ਹੈਗੀਆਂ ਆ, ਕਿ ਸਾਡਾ ਪ੍ਰਸ਼ਾਸਨ ਜਿਹੜਾ ਹੈਗਾ ਇਹਨਾਂ ਨੂੰ ਕਿਉਂ ਨਹੀਂ ਇਹਨਾਂ ਦੀ ਸਿਹਤ ਸੰਭਾਲ ਕਰਦਾ, ਕਿਉਂਕਿ ਇਹ ਚੀਜ਼ਾਂ ਸਮੇਂ ਦੇ ਨਾਲ ਅਲੋਪ ਹੋ ਜਾਣੀਆਂ ਅਤੇ ਯਾਦਾਂ ਜਿਹੜੀਆਂ ਹੈਗੀਆਂ ਇਹਨਾਂ ਦੀਆਂ ਇੱਕ ਦਿਨ ਮਿੱਟੀ ਦੇ ਵਿੱਚ ਢਹਿ ਢੇਰੀ ਹੋ ਜਾਣੀਆਂ। ਚੱਲਦੇ ਹਾਂ ਆਪਾਂ ਅੱਗੇ ਅਤੇ ਤੁਹਾਨੂੰ ਇਹਨਾਂ ਦੇ ਦਰਸ਼ਨ ਕਰਾਉਂਦੇ ਹਾਂ ਇਸ ਕਿਲ੍ਹੇ ਦੇ। ਆ ਜਾਓ ਦੋਸਤੋ। ਅਤੇ ਦੋਸਤੋ, ਕਿੰਨੀ ਖੂਬਸੂਰਤੀ ਦੇ ਨਾਲ ਇਸ ਨੂੰ ਆਰਕੀਟੈਕਚਰ ਡਿਜ਼ਾਈਨ ਕੀਤਾ ਗਿਆ ਆ, ਕਿਉਂਕਿ ਪੁਰਾਣੇ ਜ਼ਮਾਨੇ ਦੇ ਵਿੱਚ ਜਿੱਦਾਂ ਆਪਾਂ ਜੇ ਗੱਲ ਕਰੀਏ ਅੱਜ ਕੱਲ੍ਹ ਦੇ ਆਰਕੀਟੈਕਟਸ ਦੀ ਆਪਾਂ ਕਹਿ ਲਈਏ ਤਾਂ ਪਿਛਲੇ ਜ਼ਮਾਨੇ ਦੇ ਵਿੱਚ, ਪੁਰਾਣੇ ਜ਼ਮਾਨੇ ਦੇ ਵਿੱਚ ਬਹੁਤ ਹੀ ਖੂਬਸੂਰਤੀ ਦੇ ਨਾਲ ਹਰ ਇੱਕ ਚੀਜ਼ ਜਿਹੜੀ ਡਿਜ਼ਾਈਨ ਕੀਤੀ ਜਾਂਦੀ ਸੀਗੀ। ਹਵਾ ਦਾ ਖਿਆਲ ਰੱਖਿਆ ਜਾਂਦਾ ਸੀਗਾ, ਹਰ ਇੱਕ ਚੀਜ਼ ਦਾ ਖਿਆਲ ਰੱਖ ਕੇ ਉਹਨੂੰ ਤਿਆਰ ਕੀਤਾ ਜਾਂਦਾ। ਜੇ ਆਪਾਂ ਗੱਲ ਕਰੀਏ ਪੁਰਾਣੇ ਕਿਲ੍ਹਿਆਂ ਦੀ, ਬਹੁਤ ਹੀ ਖੂਬਸੂਰਤ ਡਿਜ਼ਾਈਨ ਹੈਗੇ ਆ, ਅਤੇ ਹਜੇ ਵੀ ਭਾਵਾਂ ਇਹ ਸਾਲਾਂ ਸਾਲ ਪੁਰਾਣਾ ਆ, ਬਟ ਹਜੇ ਵੀ ਇੱਕ ਖੂਬਸੂਰਤੀ ਦਾ ਨਿਸ਼ਾਨ ਬਣ ਕੇ ਨਾਭੇ ਸ਼ਹਿਰ ਦੇ ਵਿੱਚ ਝੂਲ ਰਿਹਾ ਆ। ਅੰਦਰ ਵੀ ਚੱਲਾਂਗੇ, ਅੰਦਰ ਦੀਆਂ ਵੀ ਤੁਹਾਡੇ ਨਾਲ ਤਸਵੀਰਾਂ ਸ਼ੇਅਰ ਕਰਾਂਗੇ, ਕਿਉਂਕਿ ਸਮਾਂ ਜਿਹੜਾ ਹੈਗਾ ਆ ਬਹੁਤ ਇੱਕ ਆਪਾਂ ਕਹਿ ਲਈਏ ਆਪਣੇ ਆਪ ਦੇ ਵਿੱਚ ਸਾਨੂੰ ਦੱਸਦਾ ਆ ਕਿ ਮੈਂ ਕੀ ਹਾਂ। ਇਹਨਾਂ ਦੇ ਵਿੱਚ ਵਸਣ ਵਾਲੇ ਤਾਂ ਚੱਲ ਵਸੇ, ਪਰ ਯਾਦਾਂ ਉਹਨਾਂ ਦੀਆਂ ਹਜੇ ਵੀ ਤਾਜ਼ਾ ਆ ਇਹਨਾਂ ਕਿਲ੍ਹਿਆਂ ਦੀ ਨਾਲ, ਕਿਉਂਕਿ ਬਹੁਤ ਹੀ ਖੂਬਸੂਰਤੀ ਜਦੋਂ ਇਸ ਕਿਲ੍ਹੇ ਦੀ ਹੈਗੀ, ਤੁਸੀਂ ਇੱਥੇ ਆਓਗੇ ਦੇਖੋਗੇ ਕਿ ਪੌੜੀਆਂ ਜਿਹੜੀਆਂ ਹੈਗੀਆਂ ਕਿੱਦਾਂ ਉੱਪਰ ਚੜ੍ਹਦੀਆਂ ਥੱਲੇ ਜਾਂਦੀਆਂ ਆ, ਅਤੇ ਤੁਸੀਂ ਆਪਣੇ ਆਪ ਨੂੰ ਇਮੈਜਿਨ ਕਰ ਸਕੋਗੇ ਕਿ ਜਿਹੜੇ ਉਹ ਉਸ ਟਾਈਮ ਦੇ ਰਹਿਣ ਵਾਲੇ ਇੱਥੇ ਕਿੱਦਾਂ ਰਹਿੰਦੇ ਸੀਗੇ, ਕੀ ਉਹ ਇੱਥੇ ਆਪਣੀ ਐਕਟੀਵਿਟੀਜ਼ ਕਰਦੇ ਹੋਣਗੇ। ਹਰ ਇੱਕ ਚੀਜ਼ ਜਿਹੜੀ ਸੀਗੀ ਰਾਜਿਆਂ ਦੀ, ਜਿਹੜਾ ਆਪਾਂ ਗੱਲ ਕਰੀਏ ਤਾਂ ਉਸ ਹਿਸਾਬ ਦੇ ਨਾਲ ਹੀ ਕੀਤੀ ਗਈ ਹੁੰਦੀ ਸੀ, ਕਿ ਇਹਦੇ ਵਿੱਚ ਸੇਫਟੀ ਵੀ ਉਹਨਾਂ ਦੀ ਹੁੰਦੀ ਸੀ ਅਤੇ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਮਨ ਪਰਚਾਵਾ, ਜਿਹੜਾ ਆਪਣਾ ਇੰਟਰਟੇਨਮੈਂਟ ਕਰਨਾ ਆ ਉਹ ਵੀ ਹੁੰਦਾ ਸੀਗਾ। ਅਤੇ ਕਿਲ੍ਹੇ ਜਿਹੜੇ ਹੁੰਦੇ ਸੀਗੇ ਸ਼ਹਿਰ ਦੇ ਵਿੱਚ ਇੱਦਾਂ ਦੀ ਥਾਂ 'ਤੇ ਹੁੰਦੇ ਸੀਗੇ ਜਿੱਥੇ ਰਾਜੇ ਜਿਹੜੇ ਹੈਗੇ ਆ ਸ਼ਹਿਰ ਨੂੰ ਚੰਗੀ ਤਰ੍ਹਾਂ ਚਾਰ ਚੁਫੇਰੇ ਤੋਂ ਦੇਖ ਸਕਣ ਕਿ ਮੇਰੇ ਸ਼ਹਿਰ ਦੇ ਵਿੱਚ ਹੋ ਕੀ ਰਿਹਾ ਆ। ਅਤੇ ਚੱਲਦੇ ਹਾਂ ਅੱਗੇ ਅੰਦਰ ਵੀ, ਅਤੇ ਤੁਹਾਨੂੰ ਦਿਖਾਵਾਂਗੇ ਅੰਦਰ ਦੀਆਂ ਵੀ ਤਸਵੀਰਾਂ, ਕਿੰਨੀ ਖੂਬਸੂਰਤੀ ਦੇ ਨਾਲ ਮਿਨਾਰੇ ਜਿਹੜੇ ਬਣੇ ਆ। ਅਤੇ ਇਸ ਟਾਈਮ ਕਾਫੀ ਫੈਮਿਲੀਸ ਜਿਹੜੀਆਂ ਇਹਦੇ ਵਿੱਚ ਰਹਿ ਰਹੀਆਂ ਦੋਸਤੋ, ਤੁਹਾਨੂੰ ਮੈਂ ਪਹਿਲਾਂ ਵੀ ਜਿੱਦਾਂ ਜ਼ਿਕਰ ਕੀਤਾ ਆ, ਕੇਅਰ ਟੇਕਰਸ ਹੈਗੇ ਆ ਉਹ ਵੀ ਰਹਿ ਰਹੇ ਆ। ਅਤੇ ਚੱਲਦੇ ਹਾਂ ਅੰਦਰ ਆਪਾਂ। ਅਤੇ ਦੋਸਤੋ, ਕਿੰਨਾ ਖੂਬਸੂਰਤ ਇੱਥੇ ਇਸ ਆਰਕੀਟੈਕਟ ਡਿਜ਼ਾਈਨ ਕੀਤੀ ਗਈ ਆ। ਸਮੇਂ ਦਾ ਜਿਹੜਾ ਇੱਕ ਆਪਣਾ ਵੱਖਰਾ ਨਜ਼ਾਰਾ ਇਹ ਪੇਸ਼ ਕਰ ਰਿਹਾ ਆ, ਕਿ ਜਦੋਂ ਇਸ ਮਹਿਲਾਂ ਦੇ ਵਿੱਚ ਰਾਜੇ ਖੁਦ ਰਹਿੰਦੇ ਹੋਣਗੇ ਤਾਂ ਉਹ ਸਮਾਂ ਕਿੱਦਾਂ ਦਾ ਹੋਊਗਾ। ਬਟ ਸਮਾਂ ਜਿੱਦਾਂ ਕਹਿੰਦੇ ਹੁੰਦੇ ਆ, ਹਰ ਇੱਕ 'ਤੇ ਆਉਂਦਾ, ਭਾਵੇਂ ਉਹ ਇਨਸਾਨ ਆ ਅਤੇ ਭਾਵੇਂ ਇਹ ਇਮਾਰਤਾਂ। ਕਿਸੇ ਟਾਈਮ ਦੇ ਵਿੱਚ ਇਹੀ ਚੀਜ਼ਾਂ ਜਿਹੜੀਆਂ ਹੈਗੀਆਂ ਆ, ਇਹੀ ਘਰ ਦਰਵਾਜ਼ੇ ਸਾਰਾ ਕੁਛ ਜਿਹੜਾ ਆ ਖੂਬਸੂਰਤੀ ਇਨਸਾਨਾਂ ਦੇ ਨਾਲ ਚਹਿਲ ਪਹਿਲ। ਪਰ ਹੁਣ ਵੀ ਇਹਦੇ ਭਾਵੇਂ ਆਪਾਂ ਜੇ ਗੱਲ ਕਰੀਏ ਇਹਨੂੰ ਬਣਾਉਣ ਵਾਲੇ ਜਾਂ ਇਹਨਾਂ ਦੇ ਵਿੱਚ ਰਹਿਣ ਵਾਲੇ ਇਹਨਾਂ ਦੇ ਮਾਲਕ ਨਹੀਂ ਆ, ਪਰ ਫਿਰ ਵੀ ਲੋਕਲਸ ਜਿਹੜੇ ਹੈਗੇ ਆ ਇਹਨਾਂ ਨੇ ਆਪਣੇ ਘਰ ਵਸੇਰੇ ਬਣਾਏ ਹੋਏ ਆ, ਫਿਰ ਵੀ ਇਹਦੀ ਦੇਖਭਾਲ ਜਿਹੜੀ ਹੈਗੀ ਆ ਹੋ ਰਹੀ ਆ। ਕਿਤੇ ਨਾ ਕਿਤੇ ਦੋਸਤੋ ਆਪਾਂ ਨੂੰ ਸੋਚਣ 'ਤੇ ਮਜਬੂਰ ਹੋਣਾ ਪੈਣਾ ਕਿ ਜਿਹੜੇ ਇਹ ਰਾਜੇ ਇਹਨਾਂ ਮਹਿਲਾਂ ਦੇ ਮਾਲਕ, ਹਕੂਮਤ ਦੇ ਮਾਲਕ ਇਸ ਦੁਨੀਆ 'ਤੇ ਨਹੀਂ ਰਹੇ।
ਤੇ ਦੋਸਤੋ ਆਹ ਦੇਖੋ ਘਰ ਦੇ ਜਿਹੜਾ ਵਿੱਚ ਆ ਕਿਲੇ ਦੇ ਵਿੱਚ ਇਦਾਂ ਇੱਕ ਸੁਰੰਗਾਂ ਜਿਹੜੀਆਂ ਹੈਗੀਆਂ ਇੱਕ ਪਾਸੇ ਤੋਂ ਦੂਜੇ ਪਾਸੇ ਜਾਣ ਵਾਸਤੇ ਬਣਾਈਆਂ ਗਈਆਂ ਆ ਤੇ ਚੱਲਦੇ ਆ ਆਪਾਂ ਨੈਕਸਟ ਵਿਹੜੇ ਦੇ ਵਿੱਚ ਕਿਉਂਕਿ ਆਪਾਂ ਨੂੰ ਪਤਾ ਕਿ ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀ ਉਹਨਾਂ ਦੇ ਫੈਮਲੀਜ਼ ਜਿਹੜੀਆਂ ਹੁੰਦੀਆਂ ਸੀ ਬਹੁਤ ਜੇ ਆਪਾਂ ਉਹਨਾਂ ਦੀਆਂ ਰਾਣੀਆਂ ਪਟਰਾਣੀਆਂ ਕਹਿ ਦਈਏ ਇਕੱਲੇ ਇਕੱਲੇ ਰਾਣੀ ਵਾਸਤੇ ਉਹਨਾਂ ਨੇ ਇਕੱਲਾ ਇਕੱਲਾ ਬਣਾਇਆ ਹੁੰਦਾ ਸੀ ਬਟ ਮੈਨੂੰ ਇਹਨਾਂ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈਗੀ ਹੁਣ ਅਸੀਂ ਦੂਜੇ ਵਿਹੜੇ ਦੇ ਵਿੱਚ ਆ ਚੁੱਕੇ ਹਾਂ ਹਰ ਇੱਕ ਕੋਰਨਰ ਦੇ ਵਿੱਚ ਜੇ ਆਪਾਂ ਗੱਲ ਕਰੀਏ ਰਾਠੀ ਜੀ ਉੱਧਰ ਘੁਮਾ ਕੇ ਦਿਖਾ ਲਓ ਕਿ ਇਹ ਜਿਹੜੇ ਰੱਖਿਆ ਵਾਸਤੇ ਕੀਤੇ ਗਏ ਹੁੰਦੇ ਸੀਗੇ ਚਾਰ ਚਪੇਰੇ ਅਤੇ ਅੱਜ ਕੱਲ੍ਹ ਇਹਨਾਂ ਨੇ ਇਹਨਾਂ ਨੂੰ ਇੱਕ ਬਾਥਰੂਮ ਦੇ ਵਿੱਚ ਕਨਵਰਟ ਕਰ ਲਿਆ ਗਿਆ ਆ ਅਤੇ ਆਹ ਕਿਲੇ ਦੀ ਚਾਰ ਦੀਵਾਰੀ ਜਿਹੜੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਦੋਨਾਂ ਪਾਸੇ ਪੌੜੀਆਂ ਉੱਪਰ ਚੜ੍ਹਦੀਆਂ ਆ ਅਤੇ ਫਰੰਟ ਤੋਂ ਜਿਹੜਾ ਗੇਟ ਹੈਗਾ ਆ ਉਹਦੇ ਉੱਪਰ ਦੀ ਪੌੜੀਆਂ ਹੈਗੀਆਂ ਬਹੁਤ ਹੀ ਵੱਡਾ ਕਿਲਾ ਦੋਸਤੋ ਕਿੰਨੇ ਜਣੇ ਇਸ ਕਿਲੇ ਦੇ ਵਿੱਚ ਰਹਿੰਦੇ ਹੋਣਗੇ ਤੁਸੀਂ ਇਮੈਜਿਨ ਕਰ ਸਕਦੇ ਹੋ ਕਿ ਉੱਪਰ ਵੀ ਬਹੁਤ ਹੀ ਕਮਰੇ ਆ ਅਤੇ ਨੀਚੇ ਵੀ ਬਹੁਤ ਕਮਰੇ ਆ ਅਤੇ ਖੂਬਸੂਰਤ ਆਹ ਗਾਰਡਨ ਜਿਹੜੀ ਹੈਗੀ ਜਿੱਥੇ ਅਸੀਂ ਖੜ੍ਹੇ ਹਾਂ ਅੱਜ ਇਹ ਵਿਚਾਰਾ ਖਸਤਾ ਹਾਲਤ ਦੇ ਵਿੱਚ ਆ ਬਟ ਉਸ ਜ਼ਮਾਨੇ ਦੇ ਵਿੱਚ ਇੱਥੇ ਜਿੱਥੇ ਤੱਕ ਸਾਨੂੰ ਲੱਗਦਾ ਕਿ ਇੱਥੇ ਫੁੱਲ ਬੂਟੇ ਬਹੁਤ ਹੀ ਖੂਬਸੂਰਤੀ ਦੇ ਨਾਲ ਲੱਗੇ ਹੋਣੇ ਆ ਤਾਂ ਇੱਕ ਵੱਖਰਾ ਹੀ ਨਜ਼ਾਰਾ ਤੁਸੀਂ ਆਪਾਂ ਨੇ ਆਪ ਇਮੈਜਿਨ ਕਰ ਸਕਦੇ ਹੋ ਕਿ ਇੱਥੇ ਕਿੱਦਾਂ ਦਾ ਮਾਹੌਲ ਹੋਊਗਾ ਕਿੱਦਾਂ ਦਾ ਇੱਥੇ ਇਨਵਾਇਰਮੈਂਟ ਹੋਊਗਾ ਇਸ ਟਾਈਮ ਅਤੇ ਹੁਣ ਜਿਹੜੇ ਇੱਥੇ ਰਹਿ ਰਹੇ ਆ ਉਹਨਾਂ ਨੇ ਆਪਣੀਆਂ ਸਬਜ਼ੀਆਂ ਵਗੈਰਾ ਇਹਦੇ ਵਿੱਚ ਉਗਾਈਆਂ ਹੋਈਆਂ ਆ ਅਤੇ ਨਾਲ ਦੀ ਨਾਲ ਉਹ ਦੇਖਭਾਲ ਥੋੜ੍ਹੇ ਬਹੁਤੇ ਕਰੀ ਜਾਂਦੇ ਆ ਬਟ ਫਿਰ ਵੀ ਇੰਨਾ ਵੱਡਾ ਕਿਲੇ ਨੂੰ ਮੇਨਟੇਨ ਰੱਖਣਾ ਬਹੁਤ ਹੀ ਔਖਾ ਆ ਅਤੇ ਦੋਸਤੋ ਇਸ ਟਾਈਮ ਅਸੀਂ ਇਸ ਕਿਲੇ ਦੀਆਂ ਪੌੜੀਆਂ 'ਤੇ ਖੜ੍ਹੇ ਹਾਂ ਅਤੇ ਕਿਲੇ ਦੇ ਜਿਹੜੀ ਗੇਟ ਹੈਗੀ ਆ ਸਾਡੇ ਰਾਠੀ ਸਾਹਿਬ ਕੈਮਰਾਮੈਨ ਜੀ ਦੇ ਪਿੱਛੇ ਆ ਇੱਥੋਂ ਜਿੱਦਾਂ ਆਪਾਂ ਜੇ ਕਹਿ ਲਈਏ ਮਹਾਰਾਜੇ ਜਿਹੜੇ ਸੀਗੇ ਇੱਥੇ ਦੇ ਰਾਜੇ ਸੀਗੇ ਇਹਨਾਂ ਪੌੜੀਆਂ ਦੇ ਉੱਤੇ ਬੈਠ ਕੇ ਜਾਂ ਆਪਣੇ ਸ਼ਹਿਰ ਵਾਸੀਆਂ ਨੂੰ ਕੁਛ ਵੀ ਸੰਬੋਧਨ ਕਰਨਾ ਹੁੰਦਾ ਸੀ ਕੁਛ ਆਦੇਸ਼ ਦੇਣੇ ਹੁੰਦੇ ਸੀ ਤਾਂ ਇੱਥੇ ਜਿਹੜੀਆਂ ਉਹਨਾਂ ਦੀਆਂ ਮੀਟਿੰਗਸ ਜਿਹੜੀਆਂ ਹੁੰਦੀਆਂ ਹੋਣਗੀਆਂ ਅਤੇ ਚੱਲਦੇ ਅੰਦਰ ਇਸ ਮੇਨ ਗੇਟ ਦੇ ਉੱਤੇ ਤਾਂ ਤਾਲਾ ਲੱਗਿਆ ਬਟ ਸਾਈਡ ਵਾਲੇ ਖੁੱਲ੍ਹੇ ਹੋਏ ਆ ਅਤੇ ਦੇਖਦੇ ਹਾਂ ਅੰਦਰ ਕੀ ਹੈਗਾ ਆ ਅਤੇ ਦੋਸਤੋ ਬਹੁਤ ਹੀ ਖੂਬਸੂਰਤ ਇਹ ਇੱਕ ਅੰਦਰ ਇੰਟਰੀ ਜਿਹੜੀ ਹੈਗੀ ਆ ਮੇਨ ਗੇਟ ਤੋਂ ਬਹੁਤ ਹੀ ਖੂਬਸੂਰਤ ਬਹੁਤ ਹੀ ਖੂਬਸੂਰਤ ਦੋਸਤੋ ਅਤੇ ਜਿੱਥੇ ਉਹਨਾਂ ਦੇ ਰਾਜਿਆਂ ਦੇ ਆਪਾਂ ਜੇ ਕਹਿ ਲਈਏ ਕਿ ਵਾਓ ਅਤੇ ਦੋਸਤੋ ਇੱਥੇ ਜੇ ਆਓਗੇ ਨਾ ਅਤੇ ਇੱਕ ਵੱਖਰਾ ਹੀ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲੂਗਾ ਲਓ ਜੀ ਕਰੋ ਇਸ ਮਹਿਲ ਦੇ ਦਰਸ਼ਨ ਤੁਸੀਂ ਇਮੈਜਿਨ ਕਰ ਸਕਦੇ ਹੋ ਕਿ ਰਾਜੇ ਦਾ ਸੰਘਾਸ਼ਨ ਉੱਥੇ ਹੋਵੇ ਐਨ ਐਂਡ 'ਤੇ ਅਤੇ ਆਸੇ ਪਾਸੇ ਜਿਹੜੇ ਉਹਨਾਂ ਦੇ ਮੰਤਰੀ ਸੰਤਰੀ ਜਿਹੜੇ ਹੈਗੇ ਆ ਬੈਠੇ ਹੋਣਗੇ ਆਸੇ ਪਾਸੇ ਜਿਹੜੇ ਕਮਰੇ ਹੈਗੇ ਆ ਉਹਨਾਂ ਦੇ ਵਿੱਚ ਰਹਿਣ ਵਸੇਰਾ ਅਤੇ ਉੱਪਰ ਜੇ ਝਾਤ ਮਾਰੀਏ ਅਤੇ ਉੱਪਰ ਵੀ ਝਰੋਖੇ ਜਿਹੜੇ ਰੱਖੇ ਗਏ ਆ ਹੁਣ ਇਸ ਟਾਈਮ ਕਬੂਤਰਾਂ ਦਾ ਇੱਕ ਵਸੇਰਾ ਬਣਿਆ ਹੋਇਆ ਆ ਅਤੇ ਨਾਲ ਦੀ ਨਾਲ ਥੱਲੇ ਜਿਹੜੇ ਹੈਗੇ ਆ ਕੁਛ ਕੁ ਲੋਕ ਇੱਥੇ ਰਹਿ ਰਹੇ ਆ ਦੇਖਭਾਲ ਕਰ ਰਹੇ ਆ ਬਹੁਤ ਹੀ ਇੱਕ ਖੂਬਸੂਰਤ ਉੱਪਰ ਜਿਹੜੇ ਕਮਰੇ ਕਾਫੀ ਵੱਡੇ ਵੱਡੇ ਦੋਸਤੋ ਬਣੇ ਹੋਏ ਆ ਇਹਦਾ ਅੰਦਾਜ਼ਾ ਆਪਾਂ ਲਾ ਸਕਦੇ ਹਾਂ ਕਿ ਇਹਦੇ ਵਿੱਚ ਫੰਕਸ਼ਨ ਵਗੈਰਾ ਜਿਹੜੇ ਹੈਗੇ ਆ ਰਾਜਿਆਂ ਦੇ ਹੁੰਦੇ ਹੋਣਗੇ ਲਓ ਜੀ ਬਾਹਰ ਤੋਂ ਵੀ ਜਿਹੜਾ ਬਹੁਤ ਹੀ ਖੂਬਸੂਰਤ ਇੱਕ ਇੱਥੇ ਵੀ ਜਿੰਦਰਾ ਲੱਗਿਆ ਹੋਇਆ ਆ ਨਹੀਂ ਤਾਂ ਤੁਹਾਨੂੰ ਬਾਹਰ ਦੇ ਅਸੀਂ ਦਰਸ਼ਨ ਕਰਾਉਂਦੇ ਕਿੰਨਾ ਖੂਬਸੂਰਤ ਵਿਹੜਾ ਉੱਪਰ ਵੀ ਬਣਿਆ ਹੋਇਆ ਆ ਅਤੇ ਇੱਥੇ ਪ੍ਰਾਈਵੇਟ ਆਪਣੇ ਫੰਕਸ਼ਨ ਕਰਦੇ ਹੋਣਗੇ ਆਪਣਾ ਟਾਈਮ ਆਪਣੀ ਫੈਮਿਲੀ ਦੇ ਨਾਲ ਇੱਥੇ ਸਪੈਂਡ ਕਰਦੇ ਹੋਣਗੇ ਇਸ ਵਿਹੜੇ ਦੇ ਵਿੱਚ ਬੈਠ ਕੇ ਆਹ ਜਿਹੜਾ ਇੱਕ ਤਹਿਖਾਨੇ ਦੀਆਂ ਸੀੜੀਆਂ ਜਾ ਰਹੀਆਂ ਥੱਲੇ ਜਿੱਦਾਂ ਆਪਾਂ ਕਹਿ ਲਈਏ ਕਿ ਜਿਹੜੇ ਆਪਣੇ ਉਹਨਾਂ ਦੇ ਤਹਿਖਾਨੇ ਹੁੰਦੇ ਸੀਗੇ ਰਾਜਿਆਂ ਦੇ
ਤੇ ਰੀਸੈਂਟਲੀ ਦੋਸਤੋ ਇਹ ਲੱਗਦਾ ਆ ਕਿ ਇਹ ਵਰਤਿਆ ਗਿਆ ਆ ਕਿਸੇ ਚੀਜ਼ਾਂ ਵਾਸਤੇ, ਜੇ ਰੱਠ ਜੀ ਉੱਪਰ ਦਿਖਾਲੋ ਰੂਮ ਨੰਬਰ ਵੀ ਲਿਖੇ ਹੋਏ ਆ, ਰੀਟੇਲ ਨੰਬਰ 8 ਲਿਖਿਆ ਹੋਇਆ, ਜਿੱਦਾਂ ਇੱਥੇ ਕੁਛ ਨਾ ਕੁਛ ਬਿਜ਼ਨਸ ਜਿਹੜੀ ਹੈਗੀ ਆ ਚੱਲਦੀ ਹੋਊਗੀ, ਜਾਂ ਇੱਥੇ ਕੋਈ ਸੈਮੀਨਾਰਸ ਹੁੰਦੇ ਆ ਜਾਂ ਕੁਛ ਇੱਦਾਂ ਦਾ ਹੋਊਗਾ, ਕਿਉਂਕਿ ਰੀਸੈਂਟਲੀ ਜਿਹੜੇ ਨੰਬਰਸ ਇਹ ਲਿਖੇ ਗਏ ਆ ਪੁਰਾਣੇ ਨਹੀਂ ਹੈਗੇ, ਅਤੇ ਇਹ ਵੀ ਇੱਕ ਤਹਿਖਾਨੇ ਦੀਆਂ ਸੀੜੀਆਂ ਜਿਹੜੀਆਂ, ਜਾਂ ਆਪਾਂ ਕਹਿ ਲਈਏ ਕਿ ਥੱਲੇ ਜਾਣ ਵਾਸਤੇ ਗਰਾਊਂਡ ਫਲੋਰ ਦੇ ਉੱਤੇ ਉਹ ਆ। ਅਤੇ ਦੋਸਤੋ ਅਸੀਂ ਤੁਹਾਨੂੰ ਇਸ ਕਿਲ੍ਹੇ ਦੀ ਕਰਾਈ ਆ ਸੈਰ, ਹੀਰਾ ਸਿੰਘ, ਰਾਜਾ ਹੀਰਾ ਸਿੰਘ ਦਾ ਕਿਲ੍ਹਾ ਨਾਭਾ ਸ਼ਹਿਰ ਦੇ ਵਿੱਚ। ਅਤੇ ਜਿੱਥੇ ਇਸ ਟਾਈਮ ਮੈਂ ਖੜ੍ਹੀ ਹਾਂ, ਮੇਰੇ ਪਿੱਛੇ ਬਹੁਤ ਹੀ ਵੱਡਾ ਇੱਕ ਦਰਵਾਜ਼ਾ ਆ, ਅਤੇ ਇਹ ਦਰਵਾਜ਼ਾ ਖੁੱਲ੍ਹਦਾ ਆ ਜਿਸ ਪੌੜੀਆਂ ਦੇ ਉੱਤੇ ਖੜ੍ਹੀ ਹੋ ਕੇ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਚੱਲਦੇ ਹਾਂ ਅੰਦਰ ਅਤੇ ਕਰਦੇ ਹਾਂ ਇਸ ਕਿਲ੍ਹੇ ਦੇ ਦਰਸ਼ਨ, ਅਤੇ ਉਹੀ ਪੌੜੀਆਂ ਦੇ ਸਾਹਮਣੇ ਮੈਂ ਖੜ੍ਹੀ ਹੋਈ ਹਾਂ। ਇਹ ਮੇਨ ਗੇਟ ਆ, ਮੇਨ ਗੇਟ ਜਿਹੜਾ ਹੈਗਾ ਤੁਸੀਂ ਇਸ ਟਾਈਮ ਦੇਖ ਸਕਦੇ ਹੋ ਕਿ ਸਮੇਂ ਦੀ ਜਿਹੜੀ ਹੈਗੀ ਆ ਮਾਰ ਦਿਖ ਰਹੀ ਆ ਇਸ ਦਰਵਾਜ਼ੇ ਦੇ ਉੱਤੇ। ਸੋਚਣਾ ਸਾਨੂੰ ਪੈਂਦਾ ਦੋਸਤੋ ਕਿ ਸਮਾਂ ਜਿਹੜਾ ਕੀ ਕਰਦਾ ਆ, ਅਤੇ ਜੇਕਰ ਤੁਸੀਂ ਵੀ ਇਸ ਸਮੇਂ ਦੇ ਨਾਲ ਗੁਜ਼ਰੇ ਇਸ ਕਿਲ੍ਹੇ ਦੀ ਸੈਰ ਕਰਨੀ ਆ, ਅਤੇ ਆਵੋ ਇੱਥੇ ਅਤੇ ਰਾਜਾ ਹੀਰਾ ਸਿੰਘ ਜੀ ਦਾ ਇਹ ਮਹਿਲ ਜਿਹੜਾ ਆ, ਇਹ ਕਿਲ੍ਹਾ ਆ, ਇਹਦੇ ਆਣ ਕੇ ਜਿਹੜੇ ਵੱਖਰੇ ਵੱਖਰੇ ਨਜ਼ਾਰੇ ਹੈਗੇ ਆ ਉਹਨੂੰ ਇੰਜੋਏ ਕਰੋ। ਅਤੇ ਲੈਨੀ ਆ ਜਾ ਦੋਸਤੋ, ਮਿਲਦੇ ਹਾਂ ਕਿਤੇ ਹੋਰ ਇੱਦਾਂ ਦੀ ਹੀ ਖੂਬਸੂਰਤ ਜਗ੍ਹਾ 'ਤੇ। ਤਦ ਤੱਕ ਸਤਿ ਸ਼੍ਰੀ ਅਕਾਲ।